बिस्मिल्लाहिर्रहमानिर्रहीम, अस्सलाम वालेकुम जी। वेलकम जी, आया जी, वेलकम कर दें जी थोड़ा अपने चैनल अलीजा सहर व्लॉग्स में। उम्मीद कर दें जी सब ठीक ठाक होंगे। अल्लाह पाक सुन सब नू सेहत और तंदुरुस्ती अता फरमाए, बीमारियों तो महफूज रखे, आमीन सुआमीन। हाँ जी जी शुक्र अलहमदुल्ला जी, साडा नया घर बन गया वा। तो घर में बाहर मौजूद हाँ अज जी, थानू घर दिखावे अंदरों किन्ने पोर्शन बनाए आ, तो किदा किदा बनाया वा, सारा कुछ थोड़े नाल अज शेयर करांगे। तो ओन भाई जान जरा पीछे जाएंगे, थोड़े थानू जरा फ्रंट आना घर का वह दिखाएंगे, फिर उस तो बाद जी आप अंदर चलते हैं। हूँ चलो जी तुम पीछे चले जाओ, तुम उपरों दिखाइए जरा, मैं सांस चढ़ गया तेज तेज बोले ना, तो मोटी हो गई ना। तो हाँ जी उपरों ना आप सारे जो थानू दिखा दें फ्रंट दिखा दें, फिर जिंदा चलते हैं अंदर जाके सारा थोड़े नाल शेयर करते हैं। हाँ जी जी हाँ जी, तुम देख रहे हो जी नीचे वाला पोर्शन, सैकेंड पोर्शन दिखाओ जी, हूँ उपरों थर्ड पोर्शन भी दिखा दियो। शुक्र अलहमदुल्ला जी, आयो जी हम फर्स्ट पोर्शन दिखाने। अंदर चलते हैं जी, गेट ओपन कर दें जी। आज बाहर बाहर जो मेन गेट मौजूद आ जो कि ब्लैक कलर ये उपर किया वा, बाकी जो जाली वगैरह कम शम हाले रहा वा, थोड़ा थोड़ा कम रहा वा। तो आयो जी। हाँ जी जी हूँ जी अभी मौजूद हाँ जी गैराज में, तो गेट तो आते ही इधर जी मौजूद आ टीवी लॉन्च जाने दरवाजा। तो इधर जी ड्राइंग रूम का दरवाज़ा मौजूद है, दो दरवाजे बनाए हुए हैं, एक उधर तो एक इधर। हम जो अभी मौजूद हाँ जी ड्राइंग रूम के, ड्राइंग रूम के एक जो दरवाजा उधर जाता उधर वाशरूम मौजूद है अटैच, दो रूम एक ड्राइंग रूम के ना, एक जी मेरे रूम ना, मेरा रूम जरा वो मैं थोड़ा दिखाई हाँ। इधर जी है टीवी लॉन, टीवी लॉन के नाल भी जरा ड्राइंग रूम का दरवाजा अटैच है वा। तो अब एक विंडो मौजूद है बाहर आए जी, आज है वाशरूम यदा भी कम शम रहा है वा, तो बाकी जरा मैं भी कम जारी है वा। तो ये दरवाजे आ भी दरवाजा लग गया, तो आ भी दरवाजा लग गया वा, तो हाले कलर वगैरह भी रहा वा। हाँ जी इधर भी मौजूद आ जी ड्राइंग रूम के नाल दरवाजा वा, वाशरूम के नाल, तो इधरों भी वाशरूम के नाल ही दरवाजा अटैच है वा। आज ही मेरा रूम है, मेरा रूम दिखाओ जी कि कपड़ा पीछे जाओ ना। हाँ जी, तो मेरे रूम के नाल भी जो तीन दरवाजे अटैच होंगे, एक वाशरूम का, एक टीवी लॉन का, एक इधर गैलरी मौजूद है। आयो जी गैलरी दिखा, इधर जी गैलरी मौजूद है। अच्छी जी थोड़ा दिखा रहे हैं फर्स्ट पोर्शन, जो एक पोर्शन मौजूद है वह दिखा रहे हैं। आहिस्ता आहिस्ता जी थोड़ा सारे दिखाऊंगी, हूँ जी इधर आवेंगे, इधर जी टीवी लॉन का जो दरवाजा अटैच है इधर आ जाएंगे। टीवी लॉन, हाँ जी जी आज तुम देख रहे हो जी टीवी लॉन, आज कुछ दरवाजे का कम शम चल रहा है, इतनी कम जारी है वा। तो माशाल्लाह जो टीवी लॉन वगैरह है दरवाजे लगते इधर भी, जरा तुम इधर हो इधर एक आह वाला दरवाजा लगता मेन दरवाजा जो कि गैराज गैराज चौंदा, दूसरा जो दरवाजा वा ए जी ड्राइंग रूम चौंदा, तीसरा जो दरवाजा वा मेरे रूम चौंदा वा। इधर जी जो रूम हैगा एक गुड़िया रानी का वा, आज मम्मा पापा रानी का रूम हैगा वा, सारे रूम से मतलब टीवी लॉन चा के होंगे। तो इधर जी मौजूद हैगा वा ओपन किचन मौजूद हैगा, ये अगे हाले कम शम रहा है वा, तो कुछ हो गया कुछ रहा। हाँ जी जी हूँ जी टीवी लॉन जरा देख लो जी, जो कि थोड़ा पहले दिखा चुकी हूँ, आज इतों इधरों सारा दिखाइए, इधरों जी शुरू होंगे इधर एंड तक जी सारा टीवी लॉन आ, ओपन किचन मौजूद है, टीवी लॉन के ही बनाया गया, पिछे ये विंडो भी है। तो इस जगह ना जी मेन सामने दीवार है, ये उपर एल सी डी लगावे, तो आ जरा इस जगह पर भी असी रखेंगे सोफा, तो इधर डाइनिंग टेबल आएगा, इधर जी सैटिंग का कुछ सोचा हुआ वा। हाँ जी
ਇੱਥੇ ਜੀ ਲਿਖਾਉਣਾ ਵਾ ਕੀ ਹੁੰਦੇ ਆ ਜਿਹੜਾ ਫਿਲਮਾਂ ਫਿਲਮਾਂ 'ਚ ਡਰਾਮੇ 'ਚ ਲੱਗੇ ਨਹੀਂ ਹੁੰਦੇ ਫਾਰਮ ਹਾਊਸ ਕੀ ਉਹਨੂੰ ਕਹਿੰਦੇ ਹੁੰਦੇ ਆ ਉਹ ਬੜਾ ਸੋਹਣਾ ਜੀ ਚਮਕਦਾ ਹੁੰਦਾ ਜਿਹੜਾ ਉਹ ਲਾਵਾਂਗੇ ਅਤੇ ਆ ਜਿਹੜੇ ਪੱਖੇ ਵਗੈਰਾ ਇਹ ਲੱਗਦੇ ਆ ਹਾਂਜੀ ਜੀ ਬਾਕੀ ਜਿਹੜਾ ਨਾ ਸਾਨੂੰ ਇੰਨਾ ਮਤਲਬ ਸਪੈਸ਼ਲ ਪਤਾ ਨਹੀਂ ਸੀ ਬਸ ਜਿੱਦਾਂ ਸਾਨੂੰ ਅੱਛਾ ਲੱਗਿਆ ਬੈਸਟ ਬੈਸਟ ਬਾਬਾ ਜੀ ਨਾਲ ਰਲ ਕੇ ਅਸੀਂ ਕੋਸ਼ਿਸ਼ ਕੀਤੀ ਅਤੇ ਅੱਛਾ ਅੱਛੇ ਤੋਂ ਅੱਛਾ ਅਸੀਂ ਕਰੀਏ ਅਤੇ ਬਾਕੀ ਜਿਹੜਾ ਵਾ ਨਾ ਕੋਈ ਕਮੀ ਪੇਸ਼ੀ ਹੋਈ ਕੋਈ ਖਾਮੀ ਹੋਈ ਤੁਸੀਂ ਸਾਨੂੰ ਦੱਸ ਦਿਓ ਅਸੀਂ ਸੈੱਟ ਕਰ ਲਾਂਗੇ ਕਿਉਂਕਿ ਹਾਲੇ ਕੰਮ ਸ਼ੰਮ ਚੱਲ ਰਿਹਾ ਹੈਗਾ ਵਾ ਅਤੇ ਆਇਓ ਜੀ ਹਾਲੇ ਨਾ ਲਾਈਟ ਵਾਲਾ ਕੰਮ ਜਿਹੜਾ ਹੈਗਾ ਵਾ ਅਤੇ ਕੰਮ ਨਹੀਂ ਪੂਰਾ ਹੈਗਾ ਹੋਇਆ ਹੈਗਾ ਲੁਕਾ ਚੁੱਪੀ ਕੇ ਲੈਂਦਾ ਕਾਫੀ ਮਜ਼ਾ ਆਇਆ ਕਰੇਗਾ ਇੱਧਰੋਂ ਜੀ ਉੱਪਰੋਂ ਸਾਰਾ ਓਪਨ ਮੌਜੂਦ ਹੈਗਾ ਇੱਧਰੋਂ ਦੂਸਰੇ ਰੂਮ 'ਚ ਵੀ ਪਿੱਛੋਂ ਜੀ ਜਾਂਦਾ ਵਾ ਜੀ ਜਿਹੜਾ ਵਾ ਨਾ ਦੂਸਰੇ ਰੂਮ 'ਚ ਵੀ ਪਿੱਛੋਂ ਜਿਹੜੀ ਹੈਗੀ ਨਾ ਵਿੰਡੋ ਹੈਗੀ ਆ ਲਗਾਇਆ ਸ਼ੀਸ਼ਾ ਲਗਾਇਆ ਹੁਣ ਜਿੱਦਰ ਵੱਲ ਸਾਈਡ ਜਾਵਾਂਗੇ ਇੱਧਰ ਜੀ ਮੌਜੂਦ ਹੈਗਾ ਹਾਂਜੀ ਜਿੱਥੇ ਦੀਵਾਰ 'ਤੇ ਪੇਂਟ ਕਰਵਾਇਆ ਵਾ ਫਿਕਰ ਹੁੰਦੀ ਜਿਹੜਾ ਜੀ ਬਹੁਤ ਜ਼ਿਆਦਾ ਖੁਸ਼ ਹੈਗੀ ਆ ਬਹੁਤ ਜ਼ਿਆਦਾ ਖੁਸ਼ੀ ਹੋ ਰਹੀ ਸੀ ਸਾਨੂੰ ਅਤੇ ਇਹ ਸਾਰਾ ਜੀ ਪੇਰੈਂਟਸ ਦੁਆਵਾਂ ਨਾਲ ਮੁਕੀ ਹੋਇਆ ਹਾਂਜੀ ਇੱਧਰ ਜੀ ਆ ਜਾਂਦੇ ਅਲਮਾਰੀ ਇੱਧਰ ਤਾਂ ਵਾਸ਼ਰੂਮ ਦੇ ਨਾਲ ਜਗ੍ਹਾ ਮੌਜੂਦ ਸੀ ਇੱਥੇ ਅਲਮਾਰੀ ਬਣਾ ਲਈ ਇੱਧਰ ਜੀ ਵਾਸ਼ਰੂਮ ਮੌਜੂਦ ਹੈਗਾ ਇੱਕ ਜੀ ਸਪੈਸ਼ਲ ਗੱਲ ਦੱਸਾਂ ਕਿ ਵਾਸ਼ਰੂਮ ਜਿਹੜੇ ਨਾ ਸਾਡੇ ਘਰ ਦੇ ਖੁੱਲ੍ਹੇ ਖੁੱਲ੍ਹੇ ਆ ਹੁਣ ਮੇਰੀ ਵਾਰ ਮੇਰੇ ਮੇਰੀ ਮਾਂ ਨੂੰ ਪੁੱਛ ਕੇ ਦੱਸਾਂ ਅਤੇ ਹਾਂਜੀ ਜੀ ਵਾਸ਼ਰੂਮ ਦਾ ਕੰਮ ਵੀ ਰਹਿੰਦਾ ਹੈਗਾ ਆ ਜੀ ਆ ਗਿਆ ਜੀ ਰੂਮ ਇਹਦੇ ਨਾਲ ਵਾਲਾ ਜਿਹੜਾ ਰੂਮ ਆ ਉੜੀਆ ਦਾ ਵਾ ਉਹ ਵੀ ਤੁਹਾਨੂੰ ਬਣਿਆ ਜੀ ਹਾਂਜੀ ਜੀ ਆ ਜੀ ਮੰਮਾ ਬਾਬਾ ਜਾਨੀ ਦਾ ਰੂਮ ਸੀ ਇਹਦੇ ਨਾਲ ਜੀ ਗੁੜੀਆ ਰਾਣੀ ਦਾ ਰੂਮ ਹੈਗਾ ਵਾ ਗੁੜੀਆ ਰਾਣੀ ਨੇ ਆਪਣੇ ਰੂਮ ਦਾ ਜਿਹੜਾ ਕਲਰ ਆ ਨਾ ਪਿੰਕ ਕਰਵਾਇਆ ਉਹਨਾਂ ਨੇ ਕਿਹਾ ਜੀ ਮੈਂ ਪਿੰਕ ਪਿੰਕ ਕਰਵਾਉਣਾ ਹੈਗਾ ਵਾ ਤਿਆਰੀ ਆ ਕੁਛ ਸਮਾਨ ਵਗੈਰਾ ਕੁਛ ਜਿੱਦਾਂ ਵਿਖਰਿਆ ਵਿਖਰਿਆ ਪਿਆ ਹੈਗਾ ਇਹਦੇ ਪਿੱਛੋਂ ਦੀ ਜੀ ਹਵਾ ਦੀ ਤਰਾਸ ਲਈ ਮਸ਼ੀਨ ਰੱਖੀ ਹੋਈ ਆ ਜੀ ਵਿੰਡੋ ਉੱਪਰ ਸਿੱਧਾ ਉੱਪਰੋਂ ਉੱਪਰ ਤੱਕ ਜਾਂਦੀ ਆ ਅਤੇ ਕਿਚਨ ਦੀ ਬੈਕ ਸਾਈਡ ਤੋਂ ਵੀ ਆਉਂਦੀ ਮਤਲਬ ਹਰ ਤਰਫ ਹੀ ਨਾ ਹਵਾਦਾਰ ਰੱਖਿਆ ਵਾ ਬਾਬਾ ਜਾਨੀ ਨੇ ਮਤਲਬ ਇਸ ਗੱਲ ਨੂੰ ਬਹੁਤ ਜ਼ਿਆਦਾ ਹਾਂਜੀ ਜੀ ਇੱਧਰ ਵਿੰਡੋ ਮੌਜੂਦ ਹੈਗੀ ਆ ਇੱਧਰ ਜਗ੍ਹਾ ਮੌਜੂਦ ਹੈਗੀ ਕੰਮ ਕਰ ਰਿਹਾ ਸੀ ਲਾਈਟ ਦੇ ਲਾਈਟ ਉਹਨਾਂ ਦੇ ਅੱਬੂ ਵੀ ਨਹੀਂ ਸੀ ਠੀਕ ਅੱਲਾ ਪਾਕ ਉਹਨਾਂ ਨੂੰ ਸਿਹਤ ਆਬਿਆ ਤਾਂ ਫਿਰ ਮਾਈਕ ਨਾਲੇ ਉਹਨਾਂ ਦੇ ਬੇਟੇ ਦੇ ਚੋਟ ਲੱਗ ਗਈ ਸੀਗੀ ਫਿਰ ਲਾਈਟ ਦਾ ਵੀ ਕੰਮ ਵਿੱਚ ਹੀ ਰੁਕ ਗਿਆ ਉਹ ਵੀ ਹੋ ਜਾਏਗਾ ਬਸ ਕੰਪਲੀਟ ਇਨਸ਼ਾ ਅੱਲਾ ਅੱਜ ਜਿਹੜਾ ਇਸ ਕਮਰੇ ਦੇ ਨਾਲ ਅਟੈਚ ਵਾਸ਼ਰੂਮ ਹੈਗਾ ਆਹ ਮੌਜੂਦ ਹੈਗਾ ਅਤੇ ਤੁਸੀਂ ਇਹ ਵੀ ਨੋਟ ਕਰਿਓ ਕਿ ਹਰ ਵਾਸ਼ਰੂਮ ਦੇ ਵਿੱਚ ਨਾ ਟਾਈਲ ਅਲੱਗ ਅਲੱਗ ਲਗਾਈ ਹੋਈ ਆ ਅਤੇ ਬਾਕੀ ਜਿਹੜਾ ਫਰਸ਼ ਵਗੈਰਾ ਵੀ ਤੁਹਾਨੂੰ ਦਿਖਾਉਣਾ ਫਰਸ਼ ਵੀ ਤੁਹਾਨੂੰ ਦਿਖਾਇਆ ਕਿ ਅਸੀਂ ਫਰਸ਼ ਕਿਹੜਾ ਲਗਾਇਆ ਇੱਧਰ ਜੀ ਟਾਈਲ ਵੀ ਹਰ ਵਾਸ਼ਰੂਮ 'ਚ ਮੁਖਤਲਿਫ ਹੈਗੀ ਆ ਸਮਾਨ ਵਗੈਰਾ ਬਿਖਰਿਆ ਹੋਇਆ ਵਾ ਹੁਣ ਜੀ ਸਫਾਈ ਵਗੈਰਾ ਸ਼ੁਰੂ ਕਰਾਂਗੇ ਬਾਕੀ ਜਿਹੜੀ ਚੀਜ਼ ਸਾਡੇ ਨਹੀਂ ਨਾ ਅਸੀਂ ਨਾਲ ਨਾਲ ਤੁਹਾਡੇ ਨਾਲ ਸ਼ੇਅਰ ਕੀਤੀ ਜਾਵਾਂਗੇ ਅਤੇ ਇਸ ਰੂਮ ਦੇ ਨਾਲ ਵੀ ਅਲਮਾਰੀ ਮੌਜੂਦ ਹੈਗੀ ਆ ਅਤੇ ਇਹਦੇ ਅਗਲੇ ਪਾਸੇ ਕੰਮ ਸ਼ੰਮ ਰਹਿੰਦਾ ਹੈਗਾ ਵਾ ਲੱਕੜੀ ਦਾ ਅਤੇ ਕਿਚਨ ਦਾ ਵੀ ਹਾਲੇ ਕੰਮ ਬਾਕੀ ਹੈਗਾ ਕਿਚਨ ਜਿਹੜੇ ਦੂਸਰੇ ਪੋਰਸ਼ਨ 'ਚ ਵੀ ਰੂਮ ਵੀ ਬਣਾਇਆ ਕਿਚਨ ਵੀ ਬਣਾਇਆ ਸਾਰਾ ਕੁਛ ਬਣਾਇਆ ਤੀਸਰੇ ਪੋਰਸ਼ਨ ਦੇ ਉੱਪਰ ਵੀ ਸਾਰਾ ਕੁਛ ਮੌਜੂਦ ਆ ਉਹਨਾਂ ਦਾ ਮਤਲਬ ਜਿੰਨਾ ਪੋਰਸ਼ਨ ਰਹਿੰਦਾ ਡਿਜ਼ਾਇਨ ਚੇਂਜ ਹੈਗਾ ਵਾ ਸਾਰੇ ਸਾਡੇ ਨਾਲ ਡੇਲੀ ਇੱਕ ਇੱਕ ਬਲੌਗ ਮੈਂ ਸ਼ੇਅਰ ਕਰੂੰਗੀ ਅਤੇ ਕੋਈ ਵੀ ਕਮੀ ਪੇਸ਼ੀ ਹੋਏਗੀ ਜ਼ਰੂਰ ਦੱਸਿਓ ਤਾਂ ਕਿ ਅਸੀਂ ਜਿਹੜਾ ਨਾ ਕੰਮ ਸ਼ੰਮ ਚੱਲ ਰਿਹਾ ਤਾਂ ਅਸੀਂ ਸੈੱਟ ਕਰਵਾ ਸਕੀਏ ਹਾਂਜੀ ਜੀ ਟੀ ਵੀ ਲਾਉਣ ਵੀ ਕਾਫੀ ਬੜਾ ਸੀਗਾ ਕਿਚਨ ਵੀ ਕਾਫੀ ਖੁੱਲ੍ਹਾ ਹੋਇਆ ਕਾਫੀ ਮਤਲਬ ਇਸ ਚੀਜ਼ ਦਾ ਵੀ ਹਰ ਕਮਰਾ ਵੀ ਖੁੱਲ੍ਹਾ ਖੁੱਲ੍ਹਾ ਇਹ ਜਿਹੜੀ ਜਗ੍ਹਾ ਸੀਗੀ ਨਾ ਸਾਡੇ ਘਰ ਦੀ 8 ਮਹੱਲੇ ਸੀਗੀ 8 ਮਹੱਲੇ ਦੇ ਵਿੱਚ ਅਸੀਂ ਘਰ ਬਣਾਇਆ ਅਤੇ ਰੂਮਸ ਵੀ ਖੁੱਲ੍ਹੇ ਖੁੱਲ੍ਹੇ ਵਾਸ਼ਰੂਮ ਵੀ ਟੀ ਵੀ ਲਾਉਣ ਵੀ ਅਤੇ ਜਿਹੜਾ ਖਰਾਜ ਆ ਸਾਰੀਆਂ ਚੀਜ਼ਾਂ ਵੀ ਮਤਲਬ ਖੁੱਲ੍ਹੀਆਂ ਖੁੱਲ੍ਹੀਆਂ ਰੱਖੀਆਂ ਬਹੁਤ ਛੋਟੀਆਂ ਛੋਟੀਆਂ ਨਹੀਂ ਬਣਾਈਆਂ ਅਤੇ ਅੱਜ ਪਿੱਛੇ ਵਿੰਡੋ ਮੌਜੂਦ ਆ
ਆਬਾਦੀ ਵੀ ਕ੍ਰਾਸਿੰਗ ਦਾ ਖਿਆਲ ਰੱਖਿਆ ਗਿਆ ਜਿੱਦਾਂ ਕਿ ਤੁਹਾਨੂੰ ਦੱਸਿਆ। ਅਤੇ ਬਾਕੀ ਜਿਹੜਾ ਵਾ ਟਾਈਲ ਸਾਨੂੰ ਬਹੁਤ ਪਸੰਦ ਆਈ ਸੀ, ਕਿਚਨ ਲਈ ਬਹੁਤ ਜ਼ਿਆਦਾ ਡੀਸੈਂਟ ਜੀ ਮੌਜੂਦ ਸੀਗੀ ਇੱਥੇ ਸਾਡੇ ਹਾਸਨਪੁਰ ਦੇ ਵਿੱਚ। ਬਾਕੀ ਜਿਹੜਾ ਫਰਸ਼ ਦੇ ਉੱਪਰ ਮਾਰਬਲ ਲਗਾਇਆ ਵਾ ਅਤੇ ਇਹਦੀ ਹਾਲੇ ਸਫਾਈ ਵਗੈਰਾ ਹੋਏਗੀ, ਬਾਕੀ ਪੋਲਿਸ਼ ਵਗੈਰਾ ਜੋ ਵੀ ਹੁੰਦਾ ਕੰਮ ਸ਼ਮ ਸਾਰਾ ਕੰਪਲੀਟ ਆ ਫਰਸ਼ ਦਾ ਵੀ, ਅਤੇ ਸਾਰਾ ਕੁਛ ਕੰਪਲੀਟ ਹੋਇਆ, ਬਸ ਸਫਾਈ ਸਫਾਈ ਹੋਈ ਨਾ ਸਾਰਾ ਕੁਛ ਸਹੀ ਹੋ ਜਾਏਗਾ। ਹੋਰ ਜੀ ਮੈਂ ਆਪਣੇ ਰੂਮ ਦਾ ਵੀ ਦੱਸਿਆ ਸੀਗਾ ਕਿ ਮੇਰੇ ਰੂਮ ਦੇ ਵਿੱਚ ਅਲਮਾਰੀ ਵਗੈਰਾ ਮੌਜੂਦ ਨਹੀਂ, ਮੈਨੂੰ ਤਾਂ ਕੀ ਕਰਨਾ ਵਾ। ਹਾਂਜੀ ਜੀ, ਆ ਜੀ ਮੇਰਾ ਰੂਮ ਆ ਇੱਧਰ ਜੀ। ਮੇਰਾ ਇਰਾਦਾ ਸੀਗਾ, ਸਾਡਾ ਮਤਲਬ ਕਿ ਇਰਾਦਾ ਸੀਗਾ ਕਿ ਇਸ ਦੀਵਾਰ ਦੇ ਨਾਲ ਜੀ ਅਲਮਾਰੀ ਬਣਾਈਏ। ਲੜਕੀਆਂ ਦੇ ਕੱਪੜੇ ਵਗੈਰਾ ਕਾਫੀ ਹੁੰਦੇ ਆ, ਲੇਕਿਨ ਡੀਸੈਂਟ ਡੀਸੈਂਟ ਜਿਹੜੀ ਮੈਂ ਰੱਖੂੰਗੀ ਅਲਮਾਰੀ ਦੇ ਵਿੱਚ, ਐਵੇਂ ਮਤਲਬ ਸਾਰੇ ਵੀ ਤੱਕਦੇ ਨੇ, ਲੇਕਿਨ ਫਿਰ ਵੀ ਨਾ ਜਰਾ ਬੜੀ ਹੋਏ ਫਿਰ ਵੀ ਸਾਰਾ ਹੁੰਦਾ। ਅਤੇ ਇੱਧਰ ਜੀ ਆਹ ਮੇਰਾ ਬੋਰਡ ਮੌਜੂਦ ਸੀਗਾ ਅਤੇ ਮੈਂ ਮਸ਼ਵਰਾ ਲੈਣਾ ਕਿ ਇੱਧਰ ਜਿਹੜਾ ਬੋਰਡ ਮੌਜੂਦ ਸੀਗਾ, ਮੈਂ ਬਾਬਾ ਜੀ ਨੂੰ ਕਿਹਾ ਸੀਗਾ ਕਿ ਇੱਧਰ ਵਾਲੀ ਸਾਈਡ ਤੋਂ ਨਿਕਲਿਆ ਜਾਂ ਦੂਸਰੇ ਰੂਮ 'ਚ ਚਲਿਆ ਜਾਏਗਾ, ਪਤਾ ਨਹੀਂ ਹੁਣ ਉਹ ਪਤਾ ਨਹੀਂਗਾ। ਲੇਕਿਨ ਮੈਂ ਕਿਹਾ ਸੀ ਤੈਨੂੰ ਬੋਰਡ ਦਾ ਹਵਾਲਾ ਹਟਾ ਦੇ, ਕਿਉਂਕਿ ਹਲੇ ਕੰਮ ਵਗੈਰਾ ਚੱਲ ਹੀ ਜਾਂਦਾ ਵਾ ਅਤੇ ਇਹ ਵੀ ਕੰਮ ਹੋ ਜਾਏਗਾ। ਲੇਕਿਨ ਹੁਣ ਮੈਨੂੰ ਸਮਝ ਨਹੀਂ ਆ ਰਹੀ ਕਿਉਂਕਿ ਮੈਂ ਕਿਹਾ ਸੀ ਇੱਥੇ ਹੀ ਨਾ ਸਾਰੀ ਮਤਲਬ ਟੋਟਲ ਅਲਮਾਰੀ ਹੋਵੇ, ਬਸ ਇਹ ਇਸ ਗੱਲ ਦੀ ਜ਼ਰਾ ਸਮਝ ਨਹੀਂ ਆ ਰਹੀ ਸੀ। ਹਾਂਜੀ ਜੀ, ਆ ਤੁਸੀਂ ਦੇਖ ਰਹੇ ਹੋ ਜੀ ਸੀੜੀਆਂ ਦੀਆਂ ਗ੍ਰੀਨਾਂ ਦਾ ਕੰਮ ਸ਼ਮ ਜਿਹੜਾ ਇਹ ਵੀ ਕੰਪਲੀਟ ਹੋ ਗਿਆ ਵਾ। ਡਿਜ਼ਾਇਨ ਵਗੈਰਾ ਸਾਰਾ ਕੁਛ, ਹਰ ਚੀਜ਼ ਦਾ ਜਿਹੜਾ ਸੀਗਾ ਨਾ ਅਸੀਂ ਰਲ ਮਿਲ ਕੇ ਸਾਰਾ ਕੁਛ ਸਿਲੈਕਟ ਕੀਤਾ, ਜਿਸਦੇ ਮਸ਼ਵਰੇ ਨਾਲ ਭਾਈਆਂ ਦੇ ਮੰਮਾ ਬਾਬਾ ਜਾਣੀ ਦੇ ਮਤਲਬ ਰਲ ਮਿਲ ਕੇ ਸਾਰਿਆਂ ਦੇ ਮਸ਼ਵਰੇ ਦੇ ਨਾਲ ਹੀ ਸਾਰਾ ਕੰਮ ਕੀਤਾ। ਬਾਕੀ ਪੇਂਟ ਵਗੈਰਾ ਵੀ ਘਰ ਦਾ ਹੋ ਗਿਆ ਵਾ ਅਤੇ ਅਲਹਮਦੁਲਿਲਾ ਜੀ ਸਾਰਾ ਤਕਰੀਬਨ ਕੰਮ ਕੰਪਲੀਟ ਹੋਈ ਜਾ ਰਿਹਾ ਵਾ। ਹੋਰ ਮੰਥ ਡੇਢ ਦੋ ਮੰਥ ਤੱਕ ਸਾਰਾ ਕੰਮ ਘਰ ਦਾ ਕੰਪਲੀਟ ਹੋ ਜਾਏਗਾ ਆਹਿਸਤਾ ਆਹਿਸਤਾ, ਜਿੱਦਾਂ ਜਿੱਦਾਂ ਮਤਲਬ ਸਾਡਾ ਹਿਸਾਬ ਕਿਤਾਬ ਲੱਗ ਰਿਹਾ, ਜਿੱਦਾਂ ਜਿੱਦਾਂ ਸਾਨੂੰ ਈਜ਼ੀ ਲੱਗਦਾ ਵਾ। ਅਤੇ ਜਿਹੜਾ ਤੁਸੀਂ ਅੱਜ ਦਾ ਵਲੋਗ ਆ ਕਿੱਦਾਂ ਦਾ ਲੱਗਿਆ, ਸਾਡਾ ਘਰ ਕਿੱਦਾਂ ਦਾ ਲੱਗਿਆ ਜ਼ਰੂਰ ਦੱਸਿਓ, ਅਤੇ ਕਿੱਦਾਂ ਦਾ ਲੱਗਿਆ ਘਰ ਦਾ ਜਿਹੜਾ ਪਹਿਲਾ ਪੋਰਸ਼ਨ ਦੇਖ ਕੇ, ਅਤੇ ਜ਼ਰੂਰ ਦੱਸਿਓ। ਚੈਨਲ ਨੂੰ ਵੀ ਸਬਸਕ੍ਰਾਈਬ ਕਰ ਲਿਓ ਨਹੀਂ ਕੀਤਾ ਤਾਂ ਹਾਲੇ ਤਾਂ, ਇਹਦੇ ਜੀ ਮਜ਼ੇ ਮਜ਼ੇ ਦੇ ਪਿਆਰੇ ਪਿਆਰੇ ਵਲੋਗ ਸਾਡੇ ਲੈ ਕੇ ਆਉਂਦੇ ਰਹਾਂਗੇ। ਅਤੇ ਹੋਰ ਜੀ ਮਿਹਨਤ ਕਰੋ ਅਤੇ ਮਿਹਨਤ ਦਾ ਫਲ ਵੀ ਜ਼ਰੂਰ ਮਿਲਦਾ, ਅਤੇ ਮਿਹਨਤ ਦਾ ਫਲ ਜਿਹੜਾ ਸਬਰ ਦਾ ਫਲ ਨਾ ਹਮੇਸ਼ਾ ਮਿੱਠਾ ਹੁੰਦਾ, ਤੁਸੀਂ ਵੀ ਸਬਰ ਨਾਲ ਕੰਮ ਕਰੋ ਅਤੇ ਮਿਹਨਤ ਕਰੋ, ਕਾਮਯਾਬ ਹੋਵੋਗੇ ਇਨਸ਼ਾਅੱਲਾ ਤਾਲਾ ਜੀ। ਜਲਦੀ ਬਹੁਤ ਸਾਰਾ ਖਿਆਲ ਰੱਖਿਓ, ਦੁਆ ਜੀ ਯਾਦ ਰੱਖਿਓ। ਅੱਲਾ ਹਾਫਿਜ਼।